मजबूरी, ये मौसम और ये दूरी। आय हाय ये मजबूरी, मेरी साड़ी है अधूरी, कोई कर दो इसको पूरी। ਉਹ ਜਦ ਸਾੜੀ ਬੰਨੀ ਨਹੀਂ ਆਂਦੀ ਫਿਰ ਕਿਉਂ ਇਹਦੀ ਮਾਂ ਭੈਣ ਦੀ ਇੱਕ ਕੀਤੀ ਹੋਈ। मस्त जोक मारा रे या हंस रे हलकट हंस। ਉਹ ਇੱਕ ਪਾਸਿਓਂ ਬੰਨ ਲਈ ਦੂਜੇ ਪਾਸੇ ਤੇਰੇ ਫੁੱਫੜ ਨੇ ਬੰਨੀ ਸੀ। ਕੁਛ ਜ਼ਿਆਦਾ ਹੀ ਕੱਪੜੇ ਦੇ ਦੇ ਮੈਡਮ ਨੂੰ ਪਾਣ ਨੂੰ, ਤਾਂ ਹੀ ਤਾਂ ਇਹਦੇ ਤੋਂ ਸੰਭਾਲੇ ਨਹੀਂ ਜਾ ਰਹੇ ਹੁਣ।